वाहिगुरु जी का खालसा वाहिगुरु जी की
ਫਤਿਹ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਹਮਰੀ ਗਣਤ ਨ ਗਣੀਆਂ ਕਾਈ ਆਪਣਾ ਬਿਰਧ ਪਛਾਣਾ ਹਾਥ ਦੀ ਰਾਖੀ ਕਰ ਆਪਣੀ ਸਦਾ ਸਦਾ ਰੰਗ ਮਾਣਾ ਹਮਰੀ ਗਣਤ ਨ ਗਣੀਆਂ ਕਾਈ ਆਪਣਾ ਬਿਰਧ ਪਛਾਣਾ ਨਾਨਕ ਸਤਿਗੁਰ ਬਾਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਵਿੱਚ ਕੈਪਟਨ ਭਗਵੰਤ ਸਿੰਘ ਜੀ ਦੀ ਯਾਦ ਵਿੱਚ ਬੈਠੀ ਸਤਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਰਾਗੀ ਸਿੰਘ ਬਹੁਤ ਹੀ ਦ੍ਰਿਸ਼ਟਾਂਤ ਦੇ ਕੇ ਮਨੁੱਖ ਦੇ ਆਉਣ ਦੀ ਗੱਲ ਤੇ ਭਜਨ ਸਿਮਰਨ ਦੀ ਗੱਲ ਕਰ ਰਹੇ ਸੀਗੇ। ਦੁਖੋਂ ਦੀ ਸਮਾਗਮ ਵਿੱਚ ਕੈਪਟਨ ਭਗਵੰਤ ਸਿੰਘ ਜੀ ਬੁੱਧ ਸਾਹਿਬ ਜਿਨ੍ਹਾਂ ਦੀ ਅੰਤਮ ਅਰਦਾਸ ਵਿੱਚ ਅਸੀਂ ਸਾਰੇ ਤੇਹੀ ਸੁਨੇਹੀ ਰਿਸ਼ਤੇਦਾਰ ਸਾਰੇ ਇਕੱਤਰ ਹੋਏ ਹਨ, ਜਿੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਪੇਸ਼ ਕਰ ਰਹੇ ਹਨ, ਉੱਥੇ ਬੁੱਧ ਫੈਮਿਲੀ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਸਾਰੇ ਇੱਥੇ ਆਏ ਹਨ। ਸਰਦਾਰ ਭਗਵੰਤ ਸਿੰਘ ਜੀ ਬਹੁਤ ਵੱਡੇ ਹੈਗੇ ਆ, ਰਵੀਕਰਮ ਸਿੰਘ ਕਾਲੋਂ ਇੱਥੋਂ ਹੋ ਕੇ ਚਲੇ ਗਏ ਆ ਅਤੇ ਗਾਹੋਂ ਸਾਹਿਬ ਆ ਰਹੇ ਸੀ, ਉਹਨਾਂ ਨੂੰ ਅਚਾਨਕ ਹੀ ਕੋਈ ਕੰਮ ਪੈ ਗਿਆ। ਸਰਦਾਰ ਜੀ ਸਿੰਘ ਨਾਲ ਗੱਲ ਕਰਦੇ ਸੀ, ਸਾਲੇ ਲੜਕੀ ਦਾ ਵਿਆਹ ਤਾਂ ਮੈਨੂੰ ਮਾਫ਼ੀ ਦੇ ਦਿਓ, ਮੈਂ ਆਇਆ ਇੱਥੇ ਆਇਆ ਸਾ, ਮੈਂ ਲੇਟ ਹੋ ਗਿਆ। ਚਲੋ ਅਤੇ ਮੈਂ ਗੱਲ ਉਹ ਕਰ ਦਿੱਤੀ, ਤੁਹਾਡੇ ਨਾਲ ਗੱਲ ਕੀਤੀ, ਉਹਨਾਂ ਨੇ ਗਾਹੋਂ ਸਾਹਿਬ ਨਾਲ ਗੱਲ ਕੀਤੀ। ਸਾਡੇ ਵਿੱਚ ਸ਼੍ਰੀ ਕੋਈ ਸਾਧ ਸਿੰਘ ਫਤਿਹ ਦੀ ਸਾਂਝ ਪਾਓ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦਾ ਫਰਮਾਨ ਹੈ, ਜਿਹਾ ਚੀਰੀ ਲਿਖਿਆ ਤਿਹਾ ਹੁਕਮ ਕਮਾਏ, ਇਕੱਲੇ ਆਵੇ ਨਾਨਕਾ ਸੱਦੇ ਉੱਤੇ ਜਾ। ਜਿਸ ਇਨਸਾਨ ਨੇ ਜਨਮ ਲੈਣਾ ਉਸ ਇਨਸਾਨ ਨੇ ਵਾਹਿਗੁਰੂ ਅਕਾਲ ਪੁਰਖ ਪਾਸੋਂ ਲਿਖਾਈ ਹੋਈ ਭਾਈ ਸਰਦਾ ਦੇ ਕੋਲ ਭੇਟ ਕੀਤੇ ਹੁਣ ਪ੍ਰਚਾਰ ਵਰਤੇਗਾ ਅਤੇ ਸਾਰਿਆਂ ਨੇ ਲੰਗਰ ਛੱਕ ਕੇ ਜਾਣਾ। ਪਹਿਲਾਂ ਰਜਨਾ ਜੀ ਬੇਨਤੀ ਕਰ ਗਏ ਆ, ਬਹੁਤ ਬਹੁਤ ਧੰਨਵਾਦ ਆਈਆਂ ਸੰਗਤਾਂ ਦਾ ਜਿਹੜੇ ਸਾਡੇ ਦੁੱਖ ਵਿੱਚ ਸ਼ਰੀਕ ਹੋਏ ਆ। ਦੁੱਖ ਖੁਸ਼ੀ ਮੰਡੀਆਂ ਵਰਤੀ ਆ ਅਤੇ ਦੁੱਖ ਸਾਡੇ ਨਾਲ ਸਾਰੇ ਬੈਠੇ ਹੋਏ ਆ ਅਤੇ ਘਟਦਾ ਸਾਰੇ ਤੇਈ ਸ਼ਰੀਕ ਜਿਹੜੇ ਸਾਡੇ ਇੱਥੇ ਆਏ ਆ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
Oh.
Oh, man.
Thank you.
घर गह का आया हर पुर मार दर गह का Yeah.
समझने की कोशिश करिए कि गुरबाणी द्वारा सानू की समझाया गया है, की दर्शाया गया है। ऐसो तिल संसार देखना रहना को पई है। ये जो संसार है ये नासवान है, जो कुछ भी सानू साडी अख के द्वारा दिस रहा है ये सारा को सारा बिनसनहार है, खत्म हो जाने वाला है। जो सुदृश है पर आज का काल हरेक चीज, हरेक जीव जंतु पशु पंछी मनुख आपको अपने समय अनुसार इस नाशवान संसार को हरेक चीज ने बिनस जाना है, पाप खत्म हो जाना है आपको अपने समय अनुसार। कुछ उदाहरण देकर के गुरबाणी में समझाया गया है, जैसे जल देवत बुदा उपजा जन सहनीत जग रचना कैसे रची कहो नानक सुनवीत। भाव के जिस तरह एक पानी के विच गुलगुला पैदा होंगे वो कुछ छिन मात्र पानी के ऊपर टिका रहता है, अग च पकते समय के विच ही वो गुलगुला खत्म हो जाता है, पानी के विच ही समा जाता है, क्योंकि उसका समा निश्चित है और ज्यादा समा पानी ऊपर टिका रह सकता है। इसे तरह एक फुल है खिड़ता है, कुछ समा खिड़ता है, खुशबू देता है, एक दिन दो दिन मुरझा जाता है तो वो भी खत्म हो जाता है, क्योंकि उसका भी समा निश्चित है, फुल ज्यादा लंबा समा खिड़िया नहीं रह सकता। इसे तरह ये मनुख तैनू भी जितने सुहास जितनी उम्र उस परमात्मा ने लिख करके तेनू देगा कि भेजा इस संसार से, जितने श्वास तेन बख्शे हैं उन्ने ही श्वास तू अपनी उम्र भोगने हाँ, ना वो ना घट। जब श्वास पूरे हो गए तो जमा ने आके लह जाना है, उसने ये नहीं देखना कि अजे छोटा या बड़ा है। इस पावन शब्द समय ही समझाया गया कि मनुख ध्यान रख इस चीज का, किसी ने तस्वीरी तौर पर स्थिर नहीं रहना। ऐसा संसार देखना रहना को कही है रे, सूते सूते देख चलो न तक तक आ रही है। भगत कबीर इस बात में शब्द रहे में समझा रहे हैं भाई, इस संसार के किसी का शरीरी तौर पर स्थिर नहीं रहना। तू की करना सीधे सीधे देख चलो तुम सीधे रस्ते, सीधे सीधे पाओ सीधे सीधे रस्ते तेरे रस्ता रस्ता कड़क जिड़ा मार्ग उस परमात्मा मिलो। तेनू बख्शिश किया, तेन समझाया गया, तेन दर्शाया गया जिस काम वास्ते तेनों ये मनुखा दे मिली है उस सेवा के भगत कमाई तब ईमान संदेह पाई। तेनों उस परमात्मा के विच अभेद होने वास्ते ये मनुखा दे प्राप्त हुई है। तू उस परमात्मा का नाम जपन वास्ते ये मनुखा जन्म प्राप्त किया है, इस वास्ते तू सीधे रस्ते पर आ जा। नतक धक्का लई रहे है रे, मता कर तेरे मन दे विच इस गल दा धक्का लग जावे कि मैं हुण संसार ते आया ते हुण जाणा नहीं। ऐसा नहीं, तेरे विश्वास छिन छिन आओ देहात है, फूटे घट गुरबाणी जिदा फूटे घड़े दे विचों पानी दिसदा है सिंग दा खत्म हो जांदा है। इसी तरह तेरे विश्वास भी ਕਿਸਕਦੇ ਜਾ ਰਹੇ ਨੇ, ਘੱਟ ਹੁੰਦੇ ਜਾ ਰਹੇ ਨੇ, ਖਤਮ ਹੁੰਦੇ ਜਾ ਰਹੇ ਨੇ ਤੇਰੇ ਜੀਵਨ ਦੇ ਵਿੱਚੋਂ। ਇਸ ਭਗਤ ਜੀ ਫਰਮਾਉਂਦੇ ਹਨ ਬਾਰੇ ਬੁੱਢੇ ਤਰਨੇ ਭਈਆ ਸਭ ਹੁਣ ਜਾਣ ਲੱਗੀ ਹੈ। ਬਾਰੇ ਭਾਵ ਬੱਚਾ ਛੋਟੀ ਉਮਰ ਵਿੱਚ, ਬੁੱਢੇ ਭਾਵ ਬਜ਼ੁਰਗ, ਅਤੇ ਤਰਨੇ ਕਹਿੰਦੇ ਨੇ ਨੌਜਵਾਨ ਨੂੰ। ਭਗਤ ਜੀ ਸਮਝਾ ਰਹੇ ਨੇ ਕਿ ਭਾਵੇਂ ਕੋਈ ਬੱਚਾ ਹੈ, ਭਾਵੇਂ ਕੋਈ ਬਜ਼ੁਰਗ ਹੈ, ਅਤੇ ਭਾਵੇਂ ਕੋਈ ਨੌਜਵਾਨ ਹੈ, ਜਦ ਸਵਾਸ ਪੂਰੇ ਹੋ ਗਏ ਨਾ ਉਸ ਪਰਮਾਤਮਾ ਵੱਲੋਂ ਬਖਸ਼ ਦਿੱਤੇ ਹੋਏ, ਸਭ ਨੂੰ ਜਾਣ ਲੈ ਰਹੀ ਹੈ। ਫਿਰ ਉਹਨਾਂ ਜਮਾਂ ਨੇ ਇਹ ਨਹੀਂ ਦੇਖਣਾ ਕਿ ਅਜੇ ਬੱਚਾ ਆ ਜਾਂ ਬਜ਼ੁਰਗ ਹੈ ਜਾਂ ਅਜੇ ਨੌਜਵਾਨ ਹੈ, ਤਾਂ ਹੋਰ ਨਹੀਂ ਨਾ। ਜਦ ਸਵਾਸ ਪੂਰੇ ਹੋ ਗਏ ਤਾਂ ਇਸ ਗੱਲ ਦਾ ਕੋਈ ਮਤਲਬ ਨਹੀਂ, ਇਸ ਗੱਲ ਦਾ ਕੋਈ ਲਿਹਾਜ਼ ਨਹੀਂ ਕਿ ਇਹ ਬੱਚਾ ਬਜ਼ੁਰਗ ਹੈ ਜਾਂ ਨੌਜਵਾਨ ਹੈ, ਜਮਾਂ ਲਿਆ ਕੇ ਲੈ ਜਾਣ। ਬਾਰੇ ਬੁੱਢੇ ਤਰਨੇ ਭਈਆ ਸਭ ਨੂੰ ਜਾਣ ਲੈ ਰਹੀ ਹੈ। ਮਾਨਸ ਬਪਰਾ ਦੂਸਰ ਕਿਨੋ ਬੀਜ ਬਲਿਆ ਕਹੀ ਹੈ। ਭਗਤ ਕਬੀਰ ਜੀ ਇਸ ਪਾਵਨ ਸ਼ਬਦ ਰਾਹੀਂ ਮਨੁੱਖ ਨੂੰ ਇੱਕ ਚੂਹੇ ਦੀ ਨਿਆਈ ਦੱਸ ਰਹੇ ਹਨ ਕਿ ਜਿਸ ਤਰ੍ਹਾਂ
ਇੱਕ ਚੂਹੇ ਦੇ ਸਿਰ ਉੱਪਰ ਮੌਤ ਬਣ ਕੇ ਬਿੱਲਾ ਮਰਵਾਉਂਦਾ ਹੈ। ਜਦ ਉਹ ਚੂਹਾ ਬਿੱਲੇ ਦੀ ਲਪੇਟ ਦੇ ਵਿੱਚ ਆ ਜਾਂਦਾ ਹੈ ਤਾਂ ਬਿੱਲਾ ਉਸਨੂੰ ਨਿਗਲ ਜਾਂਦਾ ਹੈ, ਖਾ ਜਾਂਦਾ ਹੈ, ਭਾਵ ਖਤਮ ਕਰ ਦਿੰਦਾ ਹੈ। ਇਸੇ ਤਰ੍ਹਾਂ ਤੇਰੇ ਸਿਰ ਉੱਪਰ ਵੀ ਮੌਤ ਮੰਡਰਾ ਰਹੀ ਹੈ। ਮਨੁੱਖ ਉਸ ਪਰਮਾਤਮਾ ਦਾ ਨਾਮ ਜਪ ਅਗਲੀਆਂ ਪੰਕਤੀਆਂ ਵਿੱਚ ਭਗਤ ਜੀ ਫਰਮਾ ਰਹੇ ਹਨ, ਧਨਵੰਤਾ ਹਰ ਮਿਲ ਧਨ ਨਹੀਂ ਤਾਂ ਕਿ ਪਸ਼ੂ ਨਾ ਧਾਨੀ ਰਹੇ, ਤਾਂ ਕਿ ਪਸ਼ੂ ਨਾ ਧਾਨੀ ਰਹੇ। ਇਸ ਗੱਲ ਦਾ ਵੀ ਕੋਈ ਯਾਦ ਨਹੀਂ ਇਸ ਮੌਤ ਨੂੰ ਕਿ ਕੋਈ ਕਿੰਨਾ ਅਮੀਰ ਹੈ ਜਾਂ ਕੋਈ ਕਿੰਨਾ ਗਰੀਬ ਹੈ। ਧਨਵੰਤਾ ਹਰ ਮਿਲ ਧਨ ਨਹੀਂ ਤਾਂ ਕਿ ਪਸ਼ੂ ਨਾ ਧਾਨੀ ਰਹੇ, ਰਾਜਾ ਪਰਜਾ ਸੰਭ ਕਰ ਮਾਰੇ ਐਸੋ ਕਾਲ ਬੜਾਨੀ ਰਹੇ। ਉਹ ਕਾਲ ਉਹ ਮੌਤ ਇੰਨੀ ਬਲਵਾਨ ਹੈ, ਉਹਨੇ ਰਾਜੇ ਨੂੰ ਵੀ ਲੈ ਜਾਣਾ, ਉਹਨੇ ਪ੍ਰਜਾ ਦੇ ਵਿੱਚੋਂ ਜੇ ਕਿਸੇ ਦੇ ਸਵਾਸ ਪੂਰੇ ਹੋਏ ਤਾਂ ਪ੍ਰਜਾ ਦੇ ਵਿੱਚੋਂ ਵੀ ਲੈ ਜਾਣਾ, ਕਿਸੇ ਦਾ ਵੱਧ ਘੱਟ ਕੁਛ ਨਹੀਂ ਹੋਣਾ। ਜਿਸ ਜਿਤਨੇ ਸਵਾਸ ਉਸ ਪਰਮਾਤਮਾ ਨੇ ਬਖਸ਼ਿਸ਼ ਕੀਤੇ ਉਹ ਸਵਾਸਾਂ ਨੂੰ ਭੋਗਦਿਆਂ ਰਾਜੇ ਨੂੰ ਵੀ ਇੱਥੋਂ ਜਾਣਾ ਹੈ ਤੇ ਪ੍ਰਜਾ ਦੇ ਵਿੱਚੋਂ ਇੱਕ ਆਮ ਮਨੁੱਖ ਦੇ ਵੀ ਜਾਣਾ ਹੈ। ਇਸ ਵਾਸਤੇ ਰਾਜੇ ਦੇ ਉਹਨਾਂ ਦੀ ਗੱਲਬਾਤ ਇੱਕ ਦੁਨਿਆਵੀ ਮਨੁੱਖ ਦੇ ਨਾਲ ਰੁਕੀ ਹੋਇਆ ਕਰਦੀ। ਹਰ ਕੇ ਸੇਵਕ ਜੋ ਹਰ ਭਾਏ ਤਿਲ ਕੀ ਕਥਾ ਨਿਰਾਲੀ ਰਹੇ, ਆਵੇ ਨਾ ਜਾਹੇ ਨਾ ਕਬਹੂ ਮਰਤੇ ਪਾਰ ਪ੍ਰਭ ਸੰਗਾਰੀ ਰਹੇ। ਫਿਰ ਉਹਨਾਂ ਸੇਵਕਾਂ ਜੋ ਉਸ ਪਰਮਾਤਮਾ ਨੂੰ ਚੰਗੇ ਲੱਗ ਜਾਂਦੇ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਵਾਹਿਗੁਰੂ ਅਰਦਾਸ ਕੋ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਏ ਵਾਹ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰਦੇ ਅਮਰਦਾਸ ਰਾਮਦਾਸੈ ਹੋਈ ਸਹਾਏ ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਜਿੱਥੇ ਸਭ ਬਜਾਏ ਤੇਗ ਬਹਾਦਰ ਸਿਮਰਿਐ ਘਰ ਨੋ ਨਿਧਿ ਆਵੈ ਧਾਏ ਸਭ ਥਾਈ ਹੋਏ ਸਹਾਏ ਸਭ ਥਾਈ ਹੋਏ ਸਹਾਏ ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਏ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ ਚਾਲੀਆਂ ਮੁਕਤਿਆਂ ਹੱਠੀਆਂ ਜੱਪੀਆਂ ਤੱਪੀਆਂ ਜਿੰਨਾ ਨਾਮ ਜਪਿਆ ਵੰਡ ਕੇ ਛਕਿਆ ਤੇਗ ਚਲਾਈ ਤੇਗ ਵਾਹੀ ਤੇਗ ਕੇ ਅੰਡਿੱਠ ਕੀਤਾ ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਜਿੰਨਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲੁਹਾਈਆਂ ਚਰਖੀਆਂ ਤੇ ਚੜੇ ਆਲਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੈ ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੈ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਸ਼ਿਆ ਰਿਆਇਤ ਦੇਵ ਦੇਵ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਏ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਧੰਡੇ ਗੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਹੋਵੇ ਬੋਲੋ ਜੀ ਵਾਹਿਗੁਰੂ ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਦਾ ਰਾਖਾ ਆਪ ਵਾਹਿਗੁਰੂ हे अकाल पुरख अपने पंथ दे सदा सहाई दातार जियो श्री ननकाणा साहिब अते होर गुरद्वारे गुरधाम जिन्हां तो पंथ नू विछोड़िया गया है तिन्हां दे खुले दर्शन दीदार अते सेवा संभाल दान अपने खालसा जी नू बख्शो हे निमाणिया दे मान निताणिया दे तान निओटिया दे ओट ਸੱਜਣਾ ਕਮਲਾ ਵਿਖੇ ਅਰਦਾਸ ਬੇਨਤੀ ਹੈ ਪਾਤਸ਼ਾਹ ਜੀ ਆਪ ਜੀ ਦੀ ਬਾਣੀ ਦੇ ਮਹਾਨ ਵਾਕ ਹਨ ਜਿਉਂ ਜਿਉਂ ਤੇਰਾ ਹੁਕਮ ਤਿਵੇਂ ਤਿਉਂ ਹਾਰ ਦਰ ਘਰ ਦੇ ਸੇਵਕ ਭਾਈ ਭਗਵੰਤ ਸਿੰਘ ਪਾਤਸ਼ਾਹ ਜੀ ਉਹ ਆਪ ਜੀ ਵੱਲੋਂ ਬਖਸ਼ਿਸ਼ ਕੀਤੇ ਹੋਏ ਸਵਾਸਾਂ ਦੀ ਪੂੰਜੀ ਨੂੰ ਭੋਗਦਿਆਂ ਹੋਇਆਂ ਪਾਤਸ਼ਾਹ ਜੀ ਕੁਝ ਦਿਨ ਪਹਿਲਾਂ ਅਕਾਲ ਚਲਾਣਾ ਕਰ ਗਏ ਸਨ ਪਾਤਸ਼ਾਹ ਜੀ ਪਿੱਛੇ ਸਹਿਤ ਪਰਿਵਾਰ ਨੇ ਮਿਲ ਕਰਕੇ ਰੂਹ ਦੀ ਕਲਿਆਣਤਾ ਵਾਸਤੇ ਰੂਹ ਦੇ ਭਲੇ ਵਾਸਤੇ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਪਾਤਸ਼ਾਹ ਜੀ ਉਹ ਆਪ ਜੀ ਦੇ ਚਰਨਾਂ ਦਾ ਓਟ ਆਸਰਾ ਲਿਆ ਆਪ ਜੀ ਵੱਲੋਂ ਬਖਸ਼ਿਸ਼ ਕੀਤੇ ਹੋਏ ਗ੍ਰਹਿ ਵਿਖੇ ਆਪ ਜੀ ਦੇ ਪਾਵਨ ਪੁਰਾਣ ਸਜਾਏ ਗਏ ਪਾਤਸ਼ਾਹ ਸੱਜੇ ਹੋਏ ਦੀਵਾਨਾਂ ਦੇ ਵਿੱਚ ਆਪ ਜੀ ਦੇ ਰਾਗੀ ਸਿੰਘਾਂ ਨੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਸ਼ਬਦ ਕੀਰਤਨ ਕੀਤੇ ਪਾਤਸ਼ਾਹ ਜੀ ਉਹ ਬਾਣੀ ਦੇ ਸ਼ਬਦ ਕੀਰਤਨ ਕਰਦਿਆਂ ਸੇਵਾਵਾਂ ਕਰਦਿਆਂ ਬੇਅੰਤ ਬੇਅੰਤ ਭੁੱਲਾਂ ਹੋ ਜਾਂਦੀਆਂ ਹਨ ਸੋ ਮੁਆਫ ਕਰਨੀਆਂ ਅੱਗੇ ਤੋਂ ਸਮਰਥ ਬਖਸ਼ਿਸ਼ ਕਰਨੀ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨਾ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ ਸਮੂਹ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਚੜ੍ਹਦੀ ਕਲਾ ਨੂੰ ਸਿੱਖੀ ਜੀਵਨ ਨਾਮ ਦਾਨ ਦੀ ਬਖਸ਼ਿਸ਼ ਕਰਨੀ ਜਿੱਥੇ ਸੇਵਕ ਰਾਜਨ ਅੰਗ ਸੰਗ ਹੋ ਕੇ ਸਹਾਇਤਾ ਕਰਨੀ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਵਿਦਿਆ ਦਾ ਦਾਨ ਬਖਸ਼ਿਸ਼ ਕਰਨਾ ਗੁਰਮਤਿ ਦੇ ਧਾਰਨੀ ਬਣਾਉਣਾ ਚੜ੍ਹਦੀ ਕਲਾ ਸੁੱਖ ਸ਼ਾਂਤੀ ਦੀ ਬਖਸ਼ਿਸ਼ ਕਰਨੀ ਪਾਤਸ਼ਾਹ ਦੀ ਸੇਵਕ ਪਰਿਵਾਰ ਵੱਲੋਂ ਆਪ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਪਵਿੱਤਰ ਕਾ ਪ੍ਰਸ਼ਾਦ ਇੱਕ ਸੱਜ ਕੇ ਹਾਜ਼ਰ ਹੈ ਦਰ ਪ੍ਰਵਾਨ ਹੋਵੇ ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਹੋਵੇ ਪਾਤਸ਼ਾਹ ਜੀ ਉਹ ਸਮੁੱਚੀਆਂ ਸੇਵਾਵਾਂ ਨਿਭਾਉਂਦਿਆਂ ਹੋਇਆਂ ਬੇਅੰਤ ਬੇਅੰਤ ਭੁੱਲਾਂ ਹੋ ਜਾਂਦੀਆਂ ਹਨ ਸੋ ਮੁਆਫ ਕਰਨੀਆਂ ਅੱਗੇ ਤੋਂ ਸਮਰਥ ਬਖਸ਼ਿਸ਼ ਕਰਨੀ ਸਮੂਹ ਸੰਗਤ ਦੀ ਹਾਜ਼ਰੀ ਆਪਣੇ ਦਰ ਤੇ ਪ੍ਰਵਾਨ ਕਰਨੀ ਦਿਲ ਭੁਰ ਕੇ ਢਾਵਾਂ ਪ੍ਰਵਾਨ ਕਰਨੀਆਂ
ਦਰੋਂ ਦਰੋਂ ਚੜ੍ਹਦੀ ਕਲਾ ਗੁਰਸਿੱਖੀ ਜੀਵਨ ਨਾਮ ਦਾਨ ਦੀ ਬਖਸ਼ਿਸ਼ ਕਰਨੀ ਕਿਰਪਾ ਕਰਨੀ ਸਮੂਹ ਸੰਗਤ ਦੀਆਂ ਮਨੋਕਾਮਨਾਵਾਂ ਗੁਰਮਤਿ ਅਨੁਸਾਰ ਪੂਰੀਆਂ ਕਰਨੀਆਂ ਚੜ੍ਹਦੀ ਕਲਾ ਦੀ ਬਖਸ਼ਿਸ਼ ਕਰਨੀ ਪਾਤਸ਼ਾਹ ਜੀਓ ਕਰੋ ਕਿਰਪਾ ਪਾਵਨ ਪਵਿੱਤਰ ਹੁਕਮਨਾਮਾ ਬਖਸ਼ਿਸ਼ ਕਰਕੇ ਸੰਗਤ ਨੂੰ ਨਦਰੋਂ ਨਦਰ ਨਿਹਾਲ ਕਰੋ ਜੀ ਸਹੀ ਪਿਆਰੇ ਮਿਲੋ ਜਿੰਨਾ ਮਿਲਿਆ ਆਪ ਜੀ ਦਾ ਨਾਮ ਜਿੱਤ ਆਵੇ ਨਾਨਕ ਨਾਮ ਚੜ੍ਹਦੀ ਕਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਹਰਾ ਬੋਲੇ ਵਾਹਿਗੁਰੂ ਜੀ ਕੀ ਫਤਿਹ ਮਾਰੀ ਸ਼ਰਨ ਤੁਮਾਰੀ ਆਸਾ ਤੁਮਹੀ ਸਜਣ ਸਵੇਰੇ ਰਾਖੂ ਰਾਖਣ ਹਾਰ ਦਿਆਲਾ ਨਾਨਕ ਕਰਕੇ ਗੋਲੀ ਸੁਖਹੁ ਟਲ ਗੁਰ ਸੇਵੀਐ ਅਹਰਸ ਸਹਿਜ ਸੁਭਾਈ ਦਰਸਨ ਪਰਸੀਐ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਿਵਤ ਖੁਸਾਮਦੀ ਨੂਰ ਅਰਸੋਂ ਕੁਲ ਸੋਂ ਚੱਟੀਐ ਤੁਦ ਡਿਠੇ ਸੱਚੀ ਪਾਤਸ਼ਾਹ ਮਨ ਜਨਮ ਜਨਮ ਦੀ ਕੱਟੀਐ ਸਤਨਾਮ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਹਮਰੀ ਗਣਤ ਨ ਗਣੀਆਂ ਕਾਈ ਆਪਣਾ ਬਿਰਦ ਪਛਾਣਾ ਹਾਥ ਦੀ ਰਾਖੀ ਕਰ ਆਪਣੀ ਸਦਾ ਸਦਾ ਰੰਗ ਮਾਣਾ ਹਮਰੀ ਗਣਤ ਨ ਗਣੀਆਂ ਕਾਈ ਆਪਣਾ ਬਿਰਦ ਪਛਾਣਾ ਹਾਥ ਦੀ ਰਾਖੀ ਕਰ ਆਪਣੀ ਸਦਾ ਸਦਾ ਰੰਗ ਮਾਣਾ ਸਾਚਾ ਸਾਹਿਬ ਸਦ ਮਿਹਰਬਾਨ ਬੰਦ ਪਾਇਆ ਮੇਰੇ ਸਤਿਗੁਰ ਪੂਰੇ ਹੋਈ ਸਰਬ ਕਲਿਆਣ ਰਹਾਉ ਜਿਉ ਪਾਈ ਪਿੰਡ ਜਿਨ ਸਾਜਿਆ ਦਿੱਤਾ ਕੰਨਣ ਖਾਣ ਆਪਣੇ ਦਾਸ ਕੀ ਆਪ ਪੈਰ ਰਾਖੀ ਨਾਨਕ ਸਤਿਗੁਰ ਬਾਣ ਜਿਉ ਪਾਈ ਪਿੰਡ ਜਿਨ ਸਾਜਿਆ ਦਿੱਤਾ ਪੈਨਣ ਖਾਣ ਆਪਣੇ ਦਾਸ ਕੀ ਆਪ ਪੈਰ ਰਾਖੀ ਨਾਨਕ ਸਤਿਗੁਰ ਬਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਤਲਬ ਬੇਨਤੀ ਹੈ ਕਿ ਹੁਣ ਪਗੜੀ ਦੀ ਰਸਮ ਅਦਾ ਹੋਏਗੀ ਕਿਸੇ ਵੀ ਗੁਰਮੁਖ ਪਿਆਰੇ ਨੇ ਮਾਇਆ ਇਜਾਜ਼ਤ ਦੇਣ ਦੀ ਕੋਸ਼ਿਸ਼ ਨਹੀਂ ਕਰਨੀ ਪਰਿਵਾਰ ਦੀ ਬੇਨਤੀ ਨੂੰ ਪ੍ਰਵਾਨ ਕਰਨਾ ਉਸ ਤੋਂ ਉਪਰੰਤ ਭਾਈ ਸੁੱਚਾ ਸਿੰਘ ਜੀ ਮਾਸਟਰ ਸਾਹਿਬ ਆਪ ਜੀ ਨਾਲ ਵਿਚਾਰ ਸਾਂਝੇ ਕਰਨਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਕੈਪਟਨ ਭਗਵੰਤ ਸਿੰਘ ਜੀ ਦੀ ਯਾਦ ਵਿੱਚ ਬੈਠੀ ਸਾਧ ਸੰਗਤ ਜੀ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਰਾਗੀ ਸਿੰਘ ਬਹੁਤ ਹੀ ਦ੍ਰਿਸ਼ਟਾਂਤ ਦੇ ਕੇ ਮਨੁੱਖ ਦੇ ਆਉਣ ਦੀ ਗੱਲ ਤੇ ਭਜਨ ਸਿਮਰਨ ਦੀ ਗੱਲ ਕਰ ਰਹੇ ਸੀ। ਸਾਡੇ ਬਹੁਤ ਹੀ ਸਤਿਕਾਰਯੋਗ ਕੈਪਟਨ ਭਗਵੰਤ ਸਿੰਘ ਜੀ, ਉਹ ਸਿਰਫ ਨਾਮ ਜਪਦੇ ਹੀ ਨਹੀਂ ਸੀ, ਉਹਨਾਂ ਦੇ ਨਾਮ ਨੂੰ ਆਪਣੇ ਜੀਵਨ ਦਾ ਆਧਾਰ ਵੀ ਬਣਾਇਆ ਸੀ। ਹੁਕਮੇ ਅੰਦਰ ਸਭ ਤੋਂ ਵੱਧ ਹੁਕਮ ਨਾ ਕੋਈ, ਤੇਰਾ ਭਾਣਾ ਮਿੱਠਾ ਲੱਗੇ, ਉਹ ਨਾਮ ਆਸਰੇ ਸੀਗੇ। ਉਹਨਾਂ ਨੇ ਜਵਾਨ ਪੁੱਤਾਂ ਦੀਆਂ ਮੁੱਖਾਂ ਉਸ ਖੇ ਪੱਥੇ ਸਹਾਰੀਆਂ ਵੀ, ਹੇ ਸੱਚੇ ਪਾਤਸ਼ਾਹ ਜਿਸ ਭਾਣੇ ਵਿੱਚ ਮੈਨੂੰ ਰੱਖਦਾ ਹੈ ਮੈਂ ਉਸੇ ਭਾਣੇ ਵਿੱਚ ਰਹਿਣ ਲਈ ਤਿਆਰ ਹਾਂ। ਇਹੋ ਜਿਹੇ ਸ਼ਖਸੀਅਤ ਦਾ, ਇਹੋ ਜਿਹੇ ਸਾਡੇ ਸੁਨੇਹੀ ਦਾ, ਇਹੋ ਜਿਹੇ ਸਾਡੇ ਰਿਸ਼ਤੇਦਾਰ ਦਾ, ਮਿੱਤਰ ਦਾ, ਅਤੇ ਸਾਡੇ ਸੰਗਤ ਵਿੱਚੋਂ ਜਿਸ ਸੰਗਤ ਵਿੱਚੋਂ ਬਹਿੰਦੇ ਸੀ ਉਸ ਸੰਗਤ ਵਿੱਚੋਂ ਚਲੇ ਜਾਣਾ ਸੱਚਮੁੱਚ ਸਾਡੇ ਸਾਰਿਆਂ ਵਾਸਤੇ ਬਹੁਤ ਵੱਡਾ ਧੱਕਾ। ਮਨੁੱਖੀ ਕਦਰਾਂ ਕੀਮਤਾਂ ਆਉਣ ਵਾਲੇ ਸਮੇਂ ਵਿੱਚ ਲਗਾਤਾਰ ਘੱਟ ਗਈਆਂ। ਪਦਾਰਥਵਾਦੀ ਕੁਝ ਹੋ ਰਿਹਾ, ਪੈਸੇ ਦੀ ਦੌੜ ਹੈ, ਪਰ ਇਸ ਤੋਂ ਨਿਰਲੇਪ ਹੋ ਕੇ ਉਹਨਾਂ ਦੇ ਆਪਣਾ ਜੀਵਨ ਜੀਵਿਆ, ਉਹਨਾਂ ਦੇ ਜਾਣ ਦਾ ਬਹੁਤ ਵੱਡਾ ਘਾਟਾ ਹੈ। ਅਤੇ ਉਹਨਾਂ ਦਾ, ਉਹਨਾਂ ਨੂੰ ਅਸੀਂ ਆਪਣਾ ਮਾਡਲ ਮੰਨ ਕੇ ਵੀ ਇਸ ਤਰ੍ਹਾਂ ਦਾ ਜੀਵਨ ਹੋਣਾ ਚਾਹੀਦਾ ਸਾਡਾ, ਅਸੀਂ ਅੱਗੇ ਲੈ ਕੇ ਜਾਵਾਂਗੇ। ਮੈਂ ਤੋਂ ਬੜੇ ਸਮੇਂ ਤੋਂ ਬੈਠੀ ਹੈ ਅਤੇ ਬਹੁਤ ਉਹਨਾਂ ਨੂੰ ਪਿਆਰ ਕਰਨ ਵਾਲੇ ਹੈ, ਬਹੁਤ ਉਹਨਾਂ ਦੇ ਸ਼ਖਸੀਅਤ ਦੇ ਸੰਬੰਧ ਵਿੱਚ ਬਹੁਤ ਕੁਝ ਕਿਹਾ ਜਾ ਸਕਦਾ, ਬਹੁਤ ਕੁਝ ਕਹਿਣ ਨੂੰ ਜੀ ਕਰਦਾ ਸਾਰਿਆਂ ਦਾ, ਪਰ ਸਮੇਂ ਦੀ ਘਾਟ ਕਰਨ ਮੈਂ ਸਭ ਤੋਂ ਪਹਿਲਾਂ ਸਰਦਾਰ ਅਮਰੀਕ ਸਿੰਘ ਜੀ ਮਛੋਏ ਵਾਲੇ, ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਨੇ ਲਗਾਤਾਰ ਬੜੇ ਲੰਬੇ ਸਮੇਂ ਤੋਂ, ਅਤੇ ਇਹਨਾਂ ਦੇ ਪਿੰਡ ਦੇ ਵੀ ਨੇ ਬੜੀ ਚੰਗੀ ਤਰ੍ਹਾਂ ਜਾਣਦੇ, ਉਹ ਬਹੁਤ ਜਿਹੜਾ ਹੈਗਾ ਵੀ ਠੀਕ ਸ਼ਬਦਾਂ ਦਾ ਉਹੀ ਗੱਲ ਸਰਦਾਰ ਨੇ ਦੇ ਸਕਣਗੇ ਸਰਦਾਰ ਅਮਰੀਕ ਸਿੰਘ। ਦੁਖੋਂ ਵੀ ਸਮਾਗਮ ਵਿੱਚ ਕੈਪਟਨ ਭਗਵੰਤ ਸਿੰਘ ਜੀ ਕੁਦਰਤਾ, ਜਿਹਨਾਂ ਦੀ ਅੰਤਮ ਅੰਦਾਜ਼ ਵਿੱਚ ਅਸੀਂ ਸਾਰੇ ਤੇਹੀ ਸੁਨੇਹੀ ਰਿਸ਼ਤੇਦਾਰ ਸਾਰੇ ਇਕੱਤਰ ਹੋਏ ਹਨ, ਜਿੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਪੇਸ਼ ਕਰ ਰਹੇ ਹਨ, ਉੱਥੇ ਕੁਦਰਤ ਫੈਮਿਲੀ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਸਾਰੇ ਇੱਥੇ ਆਏ ਹਨ। ਸਰਦਾਰ ਭਗਵੰਤ ਸਿੰਘ ਦੇ ਜੀਵਨ ਬਾਰੇ ਜੇ, ਕਿਉਂਕਿ ਦੋ ਪੁੱਤਰ ਦਾ ਪੁੱਤਰਾਂ ਦਾ ਜਵਾਨੀ ਉਮਰ ਦੇ ਵਿੱਚ ਸਬੀਰ ਛੋੜਾ ਦੇ ਕੇ ਚਲੇ ਜਾਣਾ, ਬਾਅਦ ਦੇ ਵਿੱਚ ਇਹਨਾਂ ਨੇ ਸਾਰੇ ਬੱਚਿਆਂ ਨੂੰ ਔਰ ਆਪਣੇ ਆਪ ਨੂੰ ਸੰਭਾਲ ਕੇ ਰੱਖਿਆ, ਆਪਣਾ ਸੁਭਾਅ ਜਿਹੜਾ ਸੀ ਜੇ ਉਹ ਰਿਟਾਇਰਮੈਂਟ ਹੋ ਕੇ ਇੱਥੇ ਆਏ, ਇਹਨਾਂ ਨੇ ਆਪਣਾ ਉਹੀ ਰੱਖਿਆ, ਬੜਾ ਮਿੱਠ ਬੋਲ ਦਾ ਸੁਭਾਅ, ਕੋਈ ਦੁਖਦਾਈ ਗੱਲ ਨਹੀਂ ਕਰਨੀ ਕਿਸੇ ਨਾਲ, ਇੱਕ ਮਿਸਾਲ ਸੀ ਇਹਨਾਂ ਦੀ, ਇੱਕ ਸੋਸਾਇਟੀ ਜਿਹੜੀ ਸੀ ਜਿਹੜੀ ਇਹਨਾਂ ਦੇ ਲੋਕ ਸੇਧ ਦਿੱਤੀ ਹੈ, ਕਿਉਂਕਿ ਪਰਿਵਾਰ ਦੇ ਵਿੱਚ ਸਾਰਾ ਇਹ ਬੜਾ ਵੱਡਾ ਪਰਿਵਾਰ ਆ, ਮੇਲ ਮਿਲਾਪ ਆ, ਔਰ ਜਿੱਥੇ ਸਮਾਜ ਨੂੰ ਬੜੀ ਚੰਗੀ ਸੇਧ ਦਿੱਤੀ ਹੈ, ਇਹ ਸਾਰਾ ਇਹਨਾਂ ਦਾ ਜੋ ਹੈ ਅਜੋਕਾ ਵੱਲੋਂ, ਮੈਂ ਸਮਝਦਾ ਕਿ ਉਹਨਾਂ ਦੀ ਬੜੀ ਵੱਡੀ ਦਾਤ ਸੀ, ਹੱਥੀਂ ਕੰਮ ਕਰਨਾ, ਮਿਹਨਤ ਕਰਨੀ ਅਤੇ ਆਪਣੀ ਡਿਊਟੀ ਨੂੰ ਸਮਝਣਾ, ਮਿੱਠ ਬੋਲਣਾ, ਇਹ ਸਾਰੇ ਗੁਣ ਜਿਹੜੇ ਸੀ ਉਹਨਾਂ ਦੇ ਵਿੱਚ ਆਪਣੇ ਜਿਵੇਂ ਵਿਰਸੇ ਵਿੱਚੋਂ ਮਿਲੇ ਸੀ, ਉਹਨਾਂ ਦੇ ਨਾਲ ਹੀ ਉਹਨਾਂ ਨੇ ਆਪਣਾ ਜੀਵਨ ਬਤੀਤ ਕੀਤਾ। ਆਇਆ ਉਹਨਾਂ ਦੇ ਪੂਰੇ ਹੋਣ ਤੋਂ ਥੋੜ੍ਹੇ ਦਿਨ ਪਹਿਲਾਂ, ਉਹਨਾਂ ਦੇ ਮਿਸਰ ਵੀ ਨਾਲ ਸੀ ਅਤੇ ਪਿੰਡ ਗਏ ਸੀ, ਮੈਨੂੰ ਰਸਤੇ ਵਿੱਚ ਮਿਲੇ, ਰਸਤੇ ਵਿੱਚ ਮੈਂ ਵੀ ਮਿਲਦੀ
ਜਾ ਰਿਹਾ ਸੀਗਾ। ਇਹ ਹੀ ਸੀਗਾ ਵੀ ਜੋ ਉਹਨੂੰ ਚੰਗਾ ਲੱਗਦਾ ਉਸੇ ਤਰ੍ਹਾਂ ਹੀ ਹੋ ਰਿਹਾ ਵਾ, ਕੋਈ ਗੱਲ ਨਹੀਂ। ਸੋ ਮੇਰਾ ਕਹਿਣ ਦਾ ਭਾਵ ਵੀ ਅਸੀਂ ਅਰਦਾਸ ਤੇ ਕਰਦੇ ਹਾਂ ਪਰਮਾਤਮਾ ਭਾਣਾ ਮੰਨਣ ਦਾ ਬਹੁਤ ਕੁਛ ਦੇ, ਪਰ ਮੈਂ ਸਮਝਾਂ ਜੀ ਅਸੀਂ ਜੇ ਭਾਣਾ ਮੰਨਿਆ ਤੇ ਸਰਦਾਰ ਭਗਵੰਤ ਸਿੰਘ ਨੇ ਮੰਨਿਆ। ਕਈਆਂ ਨਿੱਕੇ ਜਿਹੇ ਦੁੱਖ ਆਏ ਹੋਣ ਤੇ ਉਹ ਇੰਨੇ ਝੂਠੇ ਰਹਿੰਦੇ ਆ, ਅਟੈਨਸ਼ਨ ਮਨ ਨੂੰ ਲਾ ਕੇ ਹੌਲੀ ਹੌਲੀ ਝੂਠੇ ਝੂਠੇ ਆਪਣੇ ਆਪ ਨੂੰ ਖਤਮ ਕਰ ਲੈਂਦੇ ਆ। ਪਰ ਉਹਨਾਂ ਦੇ ਜਿੰਨੇ ਜਿਹੇ ਸਵਾਲ ਸਨ, ਜਿੰਨਾ ਜਿਵੇਂ ਉਹਨਾਂ ਨੇ ਆਪਣੀ ਜ਼ਿੰਦਗੀ ਸੀ ਉਹਨਾਂ ਦੀ, ਉਹਨੇ ਪੂਰੇ ਤਨਦੇਹੀ ਦੇ ਨਾਲ ਆਪਣੇ ਪਰਿਵਾਰ ਨੂੰ ਜਿਹੜਾ ਵਾ ਉਹ ਸੇਧ ਦੇ ਕੇ ਰੱਖਿਆ, ਆਪਣੇ ਅਡੋਲ ਰਹਿ ਕੇ ਉਹਨਾਂ ਨੇ ਜੀਵਨ ਜੀਵ ਕੀਤਾ। ਮੈਂ ਸਮਝਾਂ ਕਿ ਉਹ ਜੇ ਲੋਕ ਜਿਹੜੇ ਨੇ ਬਹੁਤ ਘੱਟ ਆ। ਅੱਜ ਕੱਲ੍ਹ ਯਥਾਰਥਵਾਦੀ ਸਮਾਂ, ਹਰ ਇੱਕ ਦੀ ਦੌੜ ਜਿਹੜੀ ਉਹ ਪੈਸੇ ਤੱਕ ਲੱਗੀ ਹੈ, ਅਤੇ ਅਸੀਂ ਆਪਣੀ ਜਿਹੜੀ ਅਸਲੀ ਡਿਊਟੀ ਹੈ ਉਹ ਤਾਂ ਭੁੱਲ ਚੁੱਕੇ ਹਾਂ। ਕਿਉਂਕਿ ਅਸੀਂ ਇਹ ਵੇਖਿਆ, ਸੁਣਦੇ ਹਾਂ, ਇਤਿਹਾਸ ਵੀ ਪੜ੍ਹਦੇ ਹਾਂ ਕਿ ਸਿਕੰਦਰ ਵਰਗੇ ਨੂੰ ਸਾਰੇ ਦੇਸ਼ ਨੂੰ, ਸਾਰੇ ਦੁਨੀਆਂ ਨੂੰ ਆਜ਼ਾਦ, ਸਾਰੀ ਦੁਨੀਆਂ ਦੇ ਉਹਦੇ ਆਪਣਾ ਝੰਡਾ ਚੜ੍ਹਾ ਕੇ ਗਏ, ਅਖੀਰੀ ਆਪਣੇ ਹੱਥ ਬਾਹਰ ਕੱਢ ਕੇ ਲੋਕਾਂ ਨੂੰ ਦੱਸ ਕੇ ਗਏ ਕਿ ਮੈਂ ਕੁਛ ਨਹੀਂ ਨਾਲ ਲੈ ਕੇ ਚੱਲਿਆ। ਸੋ ਬਹੁਤ ਸਾਰੇ ਇੱਥੇ ਉਹਨਾਂ ਦੇ ਰਿਸ਼ਤੇਦਾਰ, ਭੈਣ ਭਰਾ, ਸਾਡੇ ਨੇਤਾ ਜਨ ਵੀ ਇੱਥੇ ਸਿਆਸੀ ਪਾਰਟੀਆਂ ਦੇ ਇੱਥੇ ਸਾਰੇ ਇਕੱਤਰ ਹੋਏ ਆ, ਰਿਸ਼ਤੇਦਾਰ ਆਏ ਆ ਸਾਰੇ, ਉਹਨਾਂ ਨੂੰ ਅੰਤਮ ਅਰਦਾਸ ਵਿੱਚ ਚੜ੍ਹਦਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਆ। ਮੈਂ ਆਪਣੇ ਵੱਲੋਂ ਵੀ ਉਹਨਾਂ ਦਾ ਸਾਰਿਆਂ ਨੂੰ ਜੀਆਂ ਆਦ ਕਰਦੇ ਧੰਨਵਾਦ ਕਰਦਾ ਕਿ ਉਹਨਾਂ ਨੇ ਪਰਿਵਾਰ ਦੇ ਨਾਲ ਆ ਕੇ ਜਿਹੜਾ ਆਪਣਾ ਦੁੱਖ ਸਾਂਝਾ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਰਦਾਸ ਕਰਦੇ ਹਾਂ ਪਰਮਾਤਮਾ ਪਾਸ, ਪਰਮਾਤਮਾ ਉਹਨਾਂ ਦੀ ਜਿਹੜੀ ਵਿਚਲੀ ਰੂਹ ਹੈ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ। ਅਤੇ ਇਹਦੇ ਵਿੱਚ ਕੋਈ ਅਸੀਂ ਅਰਦਾਸ ਜਿਹੜੀ ਹੈ ਜੀ ਕਰਦੇ ਵੀ ਹਾਂ ਠੀਕ ਹੈ, ਪਰ ਮੈਂ ਸਮਝਦਾ ਉਹਨਾਂ ਦਾ ਜੀਵਨ ਹੀ ਇੰਨਾ ਜਿਹਾ ਸੀ, ਗੁਰੂ ਵਿਸ਼ਵਾਸ ਸੀ ਕਿ ਉਹ ਆਪਣੇ ਆਪ ਹੀ ਮਹਾਰਾਜ ਦੀ ਕਿਰਪਾ ਦੇ ਨਾਲ ਸਵਰਗਾਂ ਦੇ ਵਿੱਚ ਉਹਨਾਂ ਦਾ ਵਾਸਾ ਹੋਇਆ ਹੈ। ਅਤੇ ਮੈਂ ਉਹ ਸਾਰੇ ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ ਵੀ ਭਾਣਾ ਮੰਨਣ ਦਾ ਬਲ ਬਖਸ਼ੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਥੋੜ੍ਹੇ ਸ਼ਬਦਾਂ ਵਿੱਚ ਬਹੁਤ ਕੁਝ ਕਹਿ ਰਹੇ ਆ। ਰਵੀ ਕਰਮ ਸਿੰਘ ਕਾਹਲੋਂ ਇੱਥੋਂ ਹੋ ਕੇ ਚਲੇ ਗਏ ਆ ਅਤੇ ਗਾਹਲੋਂ ਸਾਹਿਬ ਆ ਰਹੇ, ਜਿਹਨੂੰ ਅਚਾਨਕ ਹੀ ਕੋਈ ਕੰਮ ਪੈ ਗਿਆ। ਸਰਦਾਰ ਜੀ ਸਿੰਘ ਨਾਲ ਗੱਲ ਕਰਦੇ ਸੀ, ਸਾਲੇ ਲੜਕੀ ਦਾ ਵਿਆਹ ਤਾਂ, ਮੈਨੂੰ ਮਾਫ਼ੀ ਦੇ ਦਿਓ, ਮੈਂ ਆਇਆ ਇੱਥੇ ਆਇਆ ਸਾ, ਮੈਂ ਲੇਟ ਹੋ ਗਿਆ। ਚਲੋ ਅਤੇ ਮੈਂ ਗੱਲ ਉਹ ਕਰ ਦਿੱਤੀ, ਤੁਹਾਨੂੰ ਗੱਲ ਕੀਤੀ, ਉਹਨਾਂ ਨੇ ਕਾਹਲੋਂ ਸਾਹਿਬ ਨਾਲ ਗੱਲ ਕਰਦੇ। ਸਾਡੇ ਵਿੱਚ ਅਜਨਾਲੇ ਦੇ ਜਿਹਨੂੰ ਆਪਾਂ ਕਹਿੰਦੇ ਹਾਂ ਵੀ ਬਹੁਤ ਪਿਆਰ ਨਾਲ ਜਿਹਨਾਂ ਨੂੰ ਚੁੱਕ ਕੇ ਅਜਨਾਲੇ ਵਾਲਿਆਂ ਨੇ ਸੈਨਿਕ ਵਿੱਚ ਘਲਾਇਆ ਹੈ, ਹਰ ਪ੍ਰਤਾਪ ਸਿੰਘ ਜੀ ਅਜਨਾਲਾ ਜਾਂਦੇ ਤਾਂ ਉਹਨਾਂ ਨੂੰ ਕਹਾਂਗਾ ਵੀ ਲਾ ਕੇ, ਕਿਉਂਕਿ ਇਸ ਪਰਿਵਾਰ ਨੂੰ ਉਹ ਬਹੁਤ ਚੰਗੀ ਤਰ੍ਹਾਂ ਜਾਣਦੇ ਆ ਅਤੇ ਬਹੁਤ ਨੇੜਲੇ ਸੰਬੰਧ ਹੈ ਇਸ ਪਰਿਵਾਰ ਨਾਲ ਉਹਨਾਂ ਦੇ। ਇੱਕ ਗਲੀ ਦੇ ਵਿੱਚ ਸ਼ਰੀਕ ਹੋਈ ਸਾਧ ਸਿੰਘ ਫਤਿਹ ਦੀ ਸ਼ਾਨ ਵਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦਾ ਫਰਮਾਨ ਹੈ, ਜਿਹਾ ਜੀਵੀ ਲਿਖਿਆ ਤਿਹਾ ਹੁਕਮ ਕਮਾਏ, ਕੱਲੇ ਆਵੇ ਨਾਨਕਾ ਸਦੇ ਉੱਤਰੀ ਜਾਏ। ਜਿਸ ਇਨਸਾਨ ਨੇ ਜਨਮ ਲੈਣਾ ਉਸ ਇਨਸਾਨ ਨੇ ਵਾਹਿਗੁਰੂ ਅਕਾਲ ਪੁਰਖ ਪਾਸੋਂ ਲਗਾਈ ਹੋਈ ਆਯੂ ਭੋਗ ਕੇ ਜਾਣੀ। ਇਨਸਾਨ ਆਪਣੀ ਜ਼ਿੰਦਗੀ ਦਾ ਸਫ਼ਰ ਤੈਅ ਕਰਦਾ ਔਰ ਜਦੋਂ ਮਾਸ ਪਰਮਾਤਮਾ ਵਾਹਿਗੁਰੂ ਕੋਲੋਂ ਪੈਣੀ ਹੈ ਉਹਨਾਂ ਦੇ ਚਰਨਾਂ 'ਚ ਜਾ ਬਣਾਏਗਾ। ਸਰ ਭਗਵੰਤ ਸਿੰਘ ਭੁੱਲਰ ਸਾਹਿਬ ਉਹਨਾਂ ਨੇ, ਉਹਨਾਂ ਨੂੰ ਦੁੱਖ ਵੀ ਨਾ ਬਹੁਤ ਹੈ ਔਰ ਮੈਂ ਸਮਝਾਂ ਜੀਵਨ ਦੇ ਵਿੱਚ ਸਮਾਜ ਦੇ ਵਿੱਚ ਨੌਜਵਾਨ ਬੱਚਿਆਂ ਦਾ ਉਤਰਾਂ ਦਾ ਜਾਣਾ ਇੱਕ ਬਹੁਤ ਵੱਡੀ ਦੁੱਖ ਲਈ ਆ। ਲੇਕਿਨ ਵਾਹਿਗੁਰੂ ਨੇ
ਉਹਨਾਂ ਨੂੰ ਹੌਸਲਾ ਦਿੱਤਾ ਸੀ ਔਰ ਉਹਨਾਂ ਨੇ ਵੀ ਵਾਹਿਗੁਰੂ ਦਾ ਨਾਮ ਫੜ ਕੇ ਤੇ ਭਾਣਾ ਮੰਨਿਆ। ਲੇਕਿਨ ਹਮੇਸ਼ਾ ਬਾਪ ਦੇ ਮਨ ਦੇ ਵਿੱਚ ਉਹ ਦੁੱਖ ਕਿਸੇ ਨਾ ਕਿਸੇ ਖਾਨੇ ਦੇ ਵਿੱਚ ਬੈਠਾ ਹੁੰਦਾ ਹੈ। ਉਹਨਾਂ ਨੇ ਆਪਣੀ ਜ਼ਿੰਦਗੀ ਯਤਨ ਕੀਤਾ, ਸਮਾਜ ਦੇ ਵਿੱਚ ਸੇਧ ਦੇਣ ਦੀ ਕੋਸ਼ਿਸ਼ ਕੀਤੀ, ਭੈਣ ਭਰਾ ਜਿਹਨੂੰ ਮਿਲੇ ਉਹਨਾਂ ਦੇ ਨਾਲ ਚੰਗੀਆਂ ਗੱਲਾਂ ਕਰਨੀਆਂ, ਪਿਆਰ ਵਾਲੀਆਂ ਗੱਲਾਂ ਕਰਨੀਆਂ। ਬਹੁਤ ਮਿੱਠੀ ਸ਼ਖਸੀਅਤ ਸਨ। ਲੇਕਿਨ ਜ਼ਿੰਦਗੀ ਹੈ, ਇਹਦੇ ਵਿੱਚ ਮੈਂ ਸਮਝਦਾ ਸਮਾਜਿਕ ਜੀਵਨ ਦੇ ਵਿੱਚ ਮੁਸ਼ਕਲਾਂ ਵੀ ਆਉਂਦੀਆਂ ਨੇ, ਖੁਸ਼ੀਆਂ ਵੀ ਮਿਲਦੀਆਂ। ਲੇਕਿਨ ਇਹ ਪਹਿਲੂ ਜਿਹੜਾ ਹੈ ਇਹ ਜ਼ਿੰਦਗੀ ਦਾ ਇੱਕ ਹਿੱਸਾ ਹੈ। ਇਹ ਪਰਿਵਾਰ ਬਹੁਤ ਨਾਮਵਰ ਪਰਿਵਾਰ ਹੈ, ਰਿਸ਼ਤੇਦਾਰ ਸਾਕ ਸੰਬੰਧੀ ਬਹੁਤ ਦੂਰ ਦੂਰ ਤੱਕ ਇਹਨਾਂ ਦੀ ਸਾਂਝ ਹੈ। ਔਰ ਅੱਜ ਵੀ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਕਿਸੇ ਜੀ ਨੂੰ ਮਿਲੀਏ ਤੇ ਉਹਨਾਂ ਦੇ ਵਿੱਚੋਂ ਬਹੁਤ ਚੰਗੀ ਸ਼ਖਸੀਅਤ ਨਜ਼ਰ ਆਉਂਦੀ। ਪੜ੍ਹਿਆ ਲਿਖਿਆ ਵਾਲੀ ਗੱਲ ਹੈ ਔਰ ਹਮੇਸ਼ਾ ਹਰ ਵਿਅਕਤੀ ਸਮਾਜ ਦੇ ਵਿੱਚ ਵਿਚਰ ਕੇ ਔਰ ਉਹਨਾਂ ਨੇ ਆਪਣਾ ਸਾਰਾ ਪੁਰਾ ਪਰਿਵਾਰ ਇਹਨਾਂ ਨਾਮ ਬਣਾਇਆ। ਬਹੁਤ ਦੁੱਖ ਹੈ, ਲੇਕਿਨ ਹੁਕਮ ਵਾਹਿਗੁਰੂ ਦਾ ਮੰਨਣਾ ਪੈਂਦਾ ਹੈ। ਔਰ ਮੈਂ ਅਜਨਾਲਾ ਪਰਿਵਾਰ ਵੱਲੋਂ ਦੁੱਖ ਦੇ ਵਿੱਚ ਸ਼ਰੀਕ ਹੁੰਦਾ ਹੋਇਆ ਸਾਰੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਇਆ, ਸਾਂਝਾ ਕਰਨਾ ਹੈ। ਬਹੁਤ ਦੁੱਖ ਹੈ ਸਾਰਿਆਂ ਨੂੰ, ਲੇਕਿਨ ਹਰ ਵਿਅਕਤੀ ਇਹੋ ਹੀ ਗੱਲ ਕਹਿੰਦਾ ਹੈ ਜਦੋਂ ਸਮਾਂ ਆਉਂਦਾ ਉਹਨਾਂ ਨੇ ਜਾਣਾ ਹੀ ਹੈ। ਹੁਕਮ ਹੋਇਆ ਸੀ ਸਾਰਿਆਂ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਆ ਕੇ ਸਾਡੇ ਦੁੱਖ ਦੇ ਵਿੱਚ ਸ਼ਰੀਕ ਹੋ ਕੇ ਦੁੱਖ ਸਾਡਾ ਵੰਡਾਇਆ। ਔਰ ਕਹਿੰਦੇ ਨੇ ਸਿਆਣੇ ਦੁੱਖ ਵੰਡਾਇਆ ਘਟਦਾ, ਸਾਰਿਆਂ ਦਾ ਧੰਨਵਾਦ ਹੈ। ਔਰ ਪਰਿਵਾਰ ਵੱਲੋਂ ਪੁਨਰ ਪਰਿਵਾਰ ਵੱਲੋਂ ਬੇਨਤੀ ਵੀ ਲੰਗਰ ਤਿਆਰ ਹੈ ਔਰ ਸਾਰਿਆਂ ਨੇ ਲੰਗਰ ਛੱਕ ਕੇ ਜਾਣਾ ਹੈ। ਆਖਿਰ ਦੇ ਵਿੱਚ ਵਾਹਿਗੁਰੂ ਦੇ ਅੱਗੇ ਦੁਆ ਅਰਦਾਸ ਕਰਦਾ ਹੈ, ਹੇ ਵਾਹਿਗੁਰੂ, ਹੇ ਕਾਲਪੁਰਖ, ਪਰਿਵਾਰ ਤੇ ਮੇਰਾ ਭਰਿਆ ਹੱਥ ਰੱਖਿਓ, ਪਾਣਾ ਮੰਨਣ ਦਾ ਬਲ ਬਖਸ਼ਿਓ, ਹਮੇਸ਼ਾ ਚੜ੍ਹਦੀ ਕਲਾ ਚ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸ਼ਰਧਾ ਦੇ ਫੁੱਲ ਭੇਟ ਕੀਤੇ ਹੈ, ਹੁਣ ਪ੍ਰਸ਼ਾਦ ਵਰਤੇਗਾ ਅਤੇ ਸਾਰਿਆਂ ਨੇ ਲੰਗਰ ਛੱਕ ਕੇ ਜਾਣਾ। ਪਹਿਲਾਂ ਅਜਨਾਲਾ ਜੀ ਬੇਨਤੀ ਕਰ ਗਏ ਆ, ਬਹੁਤ ਬਹੁਤ ਧੰਨਵਾਦ ਆਈਆਂ ਸੰਗਤਾਂ ਦਾ ਜਿਹੜੇ ਸਾਡੇ ਦੁੱਖ ਵਿੱਚ ਸ਼ਰੀਕ ਹੋਏ ਆ। ਦੁੱਖ ਖੁਸ਼ੀ ਮੰਡਿਆ ਵਰਤੀ ਆ ਅਤੇ ਦੁੱਖ ਸਾਡੇ ਨਾਲ ਸਾਰੇ ਬੈਠੇ ਹੋਏ ਅਤੇ ਘਟਦਾ ਸਾਰੇ ਤੇਈ ਸ਼ਰੀਕ ਜਿਹੜੇ ਸਾਡੇ ਇੱਥੇ ਆਏ ਆ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਵਾਹਿਗੁਰੂ।